हम लाते हैं टॉक शोज और अनलिमिटेड एंटरटेनमेंट सिर्फ यूट्यूब पर। अगर आपने अभी तक हमारा चैनल सब्सक्राइब नहीं किया तो अभी सब्सक्राइब करें और बेल आइकॉन को क्लिक करके हमारी लेटेस्ट वीडियोस के बारे में अपडेट जानें। सब्सक्राइब कीजिए और हम आपको लिए चलेंगे आपकी फेवरेट वीडियो की तरफ। अस्सलाम वालेकुम खातिर हज़रात, शुरू करते हैं आज का हस्ब-ए-हाल। मैं हूं जिसका मेजबान जुनैद सलीम। नाजरीन, छोटे बड़े झगड़ों और तनाज़ात के तस्वीर के लिए पंचायत का इनकाद हमारे दही कल्चर का एक बहुत खूबसूरत हिस्सा है। आइए आज शो के आगाज में ही आपको लिए चलते हैं एक पंचायत की तरफ। जी अस्सलाम वालेकुम। जी वालेकुम। सर, क्या झगड़ा चल रहा है? झगड़ा चल रहा है, दाग चढ़ी है, तुहानू कतल करना बस। क्यों? यही तो जानना है। मेरा पुत्र होना कतल ही है। किसका? क्यों? आ जरा बैठा है मलंग फोफोला मुंडा। ओ जी, आपका सगा भतीजा है। ओ माई लवे, खत्म हो गई मेरी रिश्तेदारी। जे इन्हां नूं मेरी इज्जत दा नहीं ख्याल ते मैं कावे करा इन्हां दी इज्जत। ओ जी, इज्जत मैंने किया क्या है? पुत्र तू भावे कुछ भी कीता, मैं तेनूं कतल करना है। कोई वजह भी तो बताए। बिला वजह कतल करना है। बिला बिला वजह? जे नेमतुल्लाह ने भी वजह ही लबड़ी कतल, तू तो फड़े मुंह फड़ने मतलब। अच्छा, वो जो पंचायत के सरपंच और गांव के जो चौधरी हैं उनसे बात करें ना। दस छटिया चौधरी साहब ने सारी गल सुना छी है, होना इतने कतल है बस। और नमिया बह के भी गल मुक जाती है, दूसरी पार्टी का भी सुन लेंदे। तो बैठे ही होया हिकड़ा चौधरी जी भजे फिरन डए। पानी वड्या मतलब पानी चोरी किया। मैं गया उ मैं अपनी इना गुनाहगार खाना वेख्या, प्यो पुत पानी वड्डन दे। मैं क्या तुम ज्यादती कर रहे हो? मैं नियमत उल्ला का दमा दिया। हां, आते देख लेंगे उन्होंने, ओदे मुंह नहीं सुधा तो गल की सीधी करनी होगी। बात ऐसी नहीं थी, मैं असल में नींद में था, मैंने मेरे मुंह से निकल गया। नींदरा उड़ाऊंगा मैं पुत्र, मैं सुता भी मार छड़ना तेन। तेन जड़ी नींदर चढ़ी है ना, इन्होंने मैं मेरी खैर है अपने साहब बहादुर, मेरी खैर है राणा साहब की इन्हें बेस्ती की। राणा साहब मेरे जवाई भाई ने, मैं तो पिंड च मार खा लेना, अगे भी खा लेना। मैं चाचे का गुस्सा है भी चाचे की इज्जत है पिंड। पुत्र पुत्र चाचे का कोई गुस्सा नहीं, पिंड दे च जिस बंदे ने जवाई की इज्जत नहीं का की थी। दो त्रै किया चोरी ना बदतमीजी ना करो, तुहानू पता चोरी सानू गुस्सा चढ़े तो बेहोश हो जाते। चोरी बशीर का डेरा ते शहंशाह जहांगीर का दरबार, इथे आवाम नू इंसाफ ना मिले इज्जत करनी। चौरी अही तेरे ताबेदार, पर मैं तुहानू आंदी अपनी गल ते दस छड़ी दिल दी, फैसला तो ही करना, पर मैं दस छड़िया मां बंदा जरूर वड्डना जे। वड्ड गई जिहड़ा टोटे दाला गणाई जाना चौरी को लभदा, चौरी दे डेरे तो कसुन भी लभदा जिहड़ा दूजी साइड ते मार के मूंह दी लैनमेंट सीधी कर दो। चौरी साहब अभी ताबेदार तुहाडे, हुण तुसीं फैसले दी थां साडे मूंह ही पुनणे ते चुप कर ही नहीं। चौरी जी, चाचे दा मूंह कोई लड़ाई च नहीं मींगा होया, एक गूंगी दी पतवा लगी उन्हों मारिया चपेड़ा चाचे ने, वो गूंगी ही गाला तो कढ़ नहीं सकी, फिर बदवा दे गई। पुत्र राणा वो गाल नहीं,
ਮੈਂ ਕਿਹਾ ਮੈਂ ਤੂੰ ਗੂਗੀ ਤੇਰੇ ਕੋਲ ਬੋਲਿਆ ਨੀ ਜਾਂਦਾ ਤੇ ਆਦੀ ਤੂੰ ਜਿਹੜਾ ਬੋਲਣ ਡੇ ਤੂੰ ਵੀ ਤੇ ਇੱਕੋ ਸਾਈਡ ਵਾਲੀ ਬੋਲਣ ਡੇ ਆ ਇਸ ਗੱਲ ਤੁਹਾਨੂੰ ਚਪੇੜਾ ਮਾਰੀਆ ਤੇ ਫਿਰ ਬਾਦੂਆ ਤੇ ਫਿਰ ਉਹਨੇ ਬਾਅਦ ਚੋਂ ਦਿੱਤੀ ਚੱਲ ਮੰਗ ਲਿਆ ਮਾਫ਼ੀ ਆਪਣਾ ਤੇ ਉਹਦੇ ਕੋਲੋਂ ਮੰਗ ਲਈ ਓ ਕਾਹਦੀ ਮਾਫ਼ੀ ਮੰਗ ਲਈਏ ਉਹ ਦੋ ਜੱਗ ਸਾਡੀ ਪੈਲੀ ਵੱਲ ਪਾਣੀ ਆਇਆ ਹੁਣ ਮਾਫ਼ੀਆਂ ਮੰਗਣ ਲੱਗ ਪਈਏ ਯਾਰ ਇੱਥੇ ਕਤਲ ਹੀ ਹੋਣਾ ਬਸ ਮੇਰੀ ਪੈਲੀ ਖੂਨ ਮੰਗਦੀ ਹੈ ਉਹ ਤੁਹਾਡਾ ਹੀ ਹੋਣਾ ਜੀ ਹੁਣ ਨਿਮਤੁੱਲਾ ਭਰਾ ਦਾ ਮੁੰਡਾ ਮਾਰਨਾ ਉਹ ਭਰਾ ਮੈਂ ਵਾ ਤੇਰਾ ਜਵਾਈ ਭਾਈ ਦੀ ਉਹਨੇ ਬੇਇੱਜ਼ਤੀ ਕੀਤੀ ਹੈ ਉਹ ਕਿੱਥੇ ਡਰ ਗਈਆਂ ਤੁਹਾਡੀਆਂ ਰੀਤਾਂ ਉਹ ਜਵਾਈ ਨਾਲ ਬੇਇੱਜ਼ਤੀ ਕਰ ਛੱਡੀ ਜਵਾਈ ਨਾਲ ਬਦਤਮੀਜ਼ੀ ਕਰ ਛੱਡੀ ਕਤਲ ਨੀ ਬਣਦਾ ਤੇ ਹੋਰ ਕੀ ਬਣਦਾ ਜੀ ਕਿਹੜੀ ਬੇਇੱਜ਼ਤੀ ਕਰਤੀ ਨਿਮਤੁੱਲਾ ਬਾਬੂ ਜੀ ਸਿਰਫ ਇਹਨੂੰ ਸਾਦਾ ਅਸ਼ਰਫ ਕਿਹਾ ਨਾਲ ਰਾਣਾ ਨੀ ਕਿਹਾ ਕਿਉਂ ਨੀ ਕਿਹਾ ਰਾਣਾ ਸ਼ਾਦੀ ਵਾਲੇ ਕਾਰਡ ਤੇ ਜੂ ਮੈਂ ਰਾਣਾ ਅਸ਼ਰਫ ਲਿਖਵਾਇਆ ਤੇ ਉਹ ਕਾਰਡ ਤੁਹਾਡੇ ਵੱਲ ਵੀ ਗਿਆ ਤੁਸੀਂ ਇੱਕ ਅੱਡਾ ਮੁੰਡਾ ਪੜ੍ਹਾ ਲਈ ਤੇ ਤੁਹਾਨੂੰ ਕਾਰਡ ਪੜ੍ਹ ਕੇ ਦੱਸ ਦੱਸ ਤੇ ਜਵਾਈ ਦਾ ਨਾਂ ਰਾਣਾ ਅਸ਼ਰਫ ਹੈ ਨੀਰਾ ਅਸ਼ਰਫ ਨਹੀਂ ਨਾਲ ਤੁਹਾਨੂੰ ਰਾਣਾ ਨੀ ਲਾਇਆ ਤੇ ਬਿਸਤੀ ਨਹੀਂ ਮੇਰੀ ਤੇ ਹੋਰ ਕੀ ਹੈ ਦੱਸੋ ਚੌੜੀ ਜੀ ਤੁਸੀਂ ਮੁੜਨਾ ਕਿ ਨਹੀਂ ਹੋਏ ਚਵਲਾ ਮਾਰਨ ਦੇ ਚੌਰੀ ਦੀ ਪੰਚਾਇਤ ਚ ਬਹਿ ਕੇ ਇਹਨਾਂ ਨੂੰ ਕਿੰਨੀ ਵਾਰੀ ਆਖਿਆ ਗੱਲ ਸੁਣ ਜਿਹੜੇ ਪਿੰਡ ਦੇ ਇੱਕ ਘਰ ਦਾ ਜਵਾਈ ਹੁੰਦਾ ਪੂਰੇ ਪਿੰਡ ਦਾ ਜਵਾਈ ਹੈ ਤੇ ਤੁਸੀਂ ਮਾਰਨ ਦੇ ਆ ਚਵਲਾ ਇਹ ਜਿਹੜੇ ਜਵਾਈ ਦਾ ਅਦਬੋ ਅਦਾਬ ਹੈ ਇਹ ਤਾਂ ਹਜ਼ਾਰ ਕਾਇਮ ਰਹਿਣਾ ਚਾਹੀਦਾ ਔਰ ਜਨਾਬ ਇੱਜ਼ਤ ਹੀ ਕਰਨੇ ਆ ਸ਼ੁਰੂ ਸ਼ੁਰੂ ਦੇ ਵਿੱਚ ਚਾਰ ਦਿਨ ਆਖਿਆ ਇਹਨੂੰ ਰਾਣਾ ਅਸ਼ਰਫ ਸਾਹਿਬ ਫਿਰ ਮੇਰੇ ਗਿਲੜ ਨਿਕਲ ਆਏ ਸਨ ਔਰ ਤੈਨੂੰ ਭਾਵੇਂ ਗਿਲੜ ਨਿਕਲਣ ਦਾ ਭਾਵੇਂ ਨਿਕਲਣ ਕੰਨ ਪੈਣੇ ਤੁਹਾਨੂੰ ਕਹਿਣਾ ਪੈਣਾ ਰਾਣਾ ਅਸ਼ਰਫ ਸਾਹਿਬ ਜਦ ਮੈਂ ਜੂ ਕੌੜਾ ਘੁੱਟ ਕਰਨ ਡਿਆ ਤੇ ਤੁਹਾਨੂੰ ਮੌਤ ਪਈ ਕੁਝ ਮੇਰੀ ਕੰਨ ਨਾ ਕੱਢ ਲਾਉਂਦੇ ਹੋ ਮੇਰਾ ਖੂਨ ਬਣਦੇ ਹੋ ਤੇ ਤੁਹਾਨੂੰ ਨਾ ਮੁਰਾਦੋ ਇੱਜ਼ਤਾਂ ਸਾਂਝੀਆਂ ਨੀ ਨਜ਼ਰ ਆਉਂਦੀਆਂ ਉਦੋਂ ਤੁਹਾਨੂੰ ਗਿਲੜ ਨਿਕਲ ਆਉਂਦੇ ਨੇ ਤਾਇਆ ਜੀ ਮੇਰੀ ਗੱਲ ਸੁਣ ਲਓ ਭਾਵੇਂ ਸਾਡਾ ਜਵਾਈ ਹੈ ਪਰ ਮੈਂ ਮਾਫ਼ੀ ਵਗੈਰਾ ਨੀ ਮੰਗਾ ਮੈਂ ਤੁਹਾਨੂੰ ਦੱਸ ਦਿਆਂ ਪੁੱਤਰ ਮੈਂ ਤੇਰੇ ਕੋਲੋਂ ਪੁੱਛਣ ਨੀ ਡੇ ਮੈਂ ਤੇ ਇੱਡੀ ਗੱਲ ਲੰਮੀ ਕਰਦਾ ਹੀ ਨਹੀਂ ਆ ਪੇਜੇ ਨੂੰ ਉਦਣ ਵੀ ਦੱਸ ਛੱਡਿਆ ਮੇਰੇ ਕੰਧ ਨਾਲ ਕੰਧ ਇਹਦੀ ਮੈਂ ਤੇ ਆਉਂਦਿਆਂ ਵੀ ਇੱਥੇ ਫੈਸਲਾ ਸੁਣਾ ਛੱਡਿਆ ਕਿ ਮੈਂ ਕਰਨਾ ਕਤਲ ਹੀ ਜੇ ਆ ਲਿਆ ਵੀ ਚੌੜੀ ਹੋਰੀ ਇੱਥੇ ਲੈਣ ਤੇ ਅਫਸਰਾਂ ਨੇ ਆਖਿਆ ਗੱਲ ਦੱਸੋ ਤੇ ਗੱਲ ਕਰਨ ਲੱਗ ਪਏ ਚਾਚਾ ਨੇ ਮੈਂ ਪੰਚਾਇਤ ਦੇ ਵਿੱਚ ਆਪ ਫੈਸਲੇ ਨਹੀਂ ਕਰੀਦੇ ਚੌਧਰੀ ਸਾਹਿਬ ਦੇ ਕਹਿਣ ਤੇ ਅਮਲ ਕਰੀਦਾ ਅਗੋ ਚੌਧਰੀ ਸਾਹਿਬ ਨੂੰ ਮੈਂ ਵੀ ਆਪਣੇ ਦਿਲ ਦੀ ਗੱਲ ਦੱਸ ਛੱਡੀਏ ਅੱਗੋ ਚੌਧਰੀ ਸਾਹਿਬ ਜਾਣਨ ਤੇ ਜਾਣਨ ਕਰਨਾ ਮੈਂ ਕਤਲ ਹੀ ਜੇ ਮੈਂ ਤੁਹਾਨੂੰ ਦੱਸ ਦਾ ਚਾਚਾ ਜੋ ਮਰਜ਼ੀ ਹੋ ਜੇ ਮੈਂ ਮਾਫ਼ੀ ਨਹੀਂ ਜੇ ਮੰਗਣੀ ਮੈਂ ਤੁਹਾਨੂੰ ਦੱਸ ਦਿਆਂ ਸ਼ਹਿਜ਼ਾਦ ਠੰਡਾ ਆ ਦੇਖੋ ਜ਼ਰਾ ਇਹ ਉਹਨੂੰ ਸ਼ਹਿਜ਼ਾਦ ਕਹਿ ਲੈਂਦਾ ਤੇ ਇਹਨੂੰ ਰਾਣਾ ਕਹਿੰਦੇ ਇਹਨੂੰ ਗਿੱਲੜ ਨਿਕਲਦੇ ਜੇ ਨਿਮਤੁੱਲਾ ਇਹਨੂੰ ਅਸ਼ਰਫ ਕਹਿੰਦੇ ਅਸੀਂ ਉਹ ਤੈਨੂੰ ਨਾਲ ਰਾਣਾ ਕਹਿਣਾ ਪੈਣਾ ਪੁੱਤਰ ਚਾਚਾ ਉਹਨੇ ਪੈਲੀ ਚ ਮੈਨੂੰ ਤਿੰਨ ਵਾਰਾਂ ਕਿਹਾ ਅਸ਼ਰਫ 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 ਰਾਣਾ ਸਾਹਿਬ ਤੁਸੀਂ ਤਾਂ ਮੈਨੂੰ ਇੱਕ ਵਾਰੀ ਦੱਸਿਆ ਮੈਂ ਚਾਚਾ ਹੁਣ ਚੁਗਲੀ ਲਾਉਣ ਦੀ ਮੇਰੀ ਯਾਦ ਨਹੀਂ ਕਤਲ ਹੋ ਗਈ ਮੈਂ ਬੰਦਾ ਛੱਡਾਂ ਨਹੀਂ ਕੋਈ ਸਮਝਾ ਲੈਂਦੇ ਆ ਗੱਲ ਪਿਆਰ ਦੀ ਕਰ ਲੈਂਦੇ ਮੇਰੇ ਵੱਲੋਂ ਚੌੜੀ ਸਾਹਿਬ ਦੇ ਪੈਰੀ ਪਾਈ ਆ ਪੁੱਤਰ ਤੂੰ ਮੇਰਾ ਹਮਸਾਇਆ ਕੰਧ ਨਾ ਕੰਧ ਸਾਂਝੀ ਚੌੜੀ ਸਾਹਿਬ ਨੂੰ ਕਹੋ ਮੈਨੂੰ ਮਾਫ਼ੀ ਦੇ ਛੱਡਣ ਮੈਂ ਫੈਸਲਾ ਕਰ ਲਿਆ ਚਲੋ ਜ਼ਰਾ ਇਹ ਤਾਂ ਬਤਾਏ ਨਾ ਕਿ ਝਗੜਾ ਆਪਕਾ ਪਾਣੀ ਕੀ ਚੋਰੀ ਕਾ ਹੈ ਜਾਂ ਰਾਣਾ ਨਾ ਕਹਿਣੇ ਪਏ ਭਾਈ ਜੀ ਜਿਹਦਾ ਕਤਲ ਬਣਦਾ ਨਾ ਬਾ ਉਹ ਝਗੜਾ ਸਮਝ ਲਓ ਥੋੜਾ ਹੁਣ ਕਤਲ ਹੀ ਜੇ ਮੈਂ ਆਂਦਾ ਹੁਣ ਬਸ ਮੇਰੇ ਜ਼ਿਹਨ ਚ ਮੇਰੇ ਵਿਹੜੇ ਚ ਪੁਲਿਸਾਂ ਬੈਠੀਆਂ ਹੁਣ ਸ਼ਬਾਸ਼ ਸ਼ਰੀਫ ਉਤਰੇ ਸਾਡੇ ਪਿੰਡ ਹੈਲੀਕਾਪਟਰ ਤੇ ਮੈਨੂੰ ਰੌਲੇ ਪੈ ਜਾਣ ਸਾਰੇ ਟੀਵੀ ਦੇ ਉੱਤੇ ਤੇ ਫੇਰ ਮੈਂ ਇਹਨਾਂ ਨੂੰ ਪੁੱਛਾਂ ਕਿ ਕਹਿੰਦੀ ਹੁਣ ਰਾਣਾ ਅਸ਼ਰਫ ਕਿ ਨਹੀਂ ਮੈਨੂੰ ਬਾਬੂ ਜੀ ਆਪਣਾ ਕੋਈ ਫਿਕਰ ਨੀ ਮੈਨੂੰ ਭਾਵੇਂ ਅੱਛੂ ਕਹਿ ਲੈਣ ਮੈਂ ਜਦੋਂ ਜਵਾਈ ਚੌਧਰੀ ਨਿਮਤੁੱਲਾ ਦਾ ਤੇ ਰਾਣਾ ਹੀ ਬਣਦਾ ਫਿਰ ਮੇਰਾ ਪੁੱਤਰ ਤੂੰ ਫਿਕਰ ਨਾ ਕਰ ਮੈਂ ਲਾਹੌਰ ਆਇਆ ਨਾ ਮੈਂ ਤੈਨੂੰ ਇੱਥੇ ਰਾਣਾ ਕਰਾ ਕੇ ਜਾਣਾ ਤਾਇਆ ਜੀ ਜੋ ਮਰਜ਼ੀ ਹੋ ਜਾਵੇ ਮੈਂ ਮਾਫ਼ੀ ਨਹੀਂ ਜੇ ਮੰਗਾਂਗਾ ਜਿਹੜਾ ਮੈਨੂੰ ਖਲੋ ਖਲੋ ਆਉਣਾ ਮੈਂ ਤੇਰੀਆਂ ਲੱਤਾਂ ਵੱਢਣੀ ਜਾਣੀਆਂ ਛੱਡਦੇ ਓਏ ਲੱਤਾਂ ਵੱਢ ਦੇਣੀਆਂ ਅੱਗੇ ਬੜਾ ਉਹ ਛੱਤਾਂ ਚ ਵੱਜਣ ਦੇ ਆ ਬਸ ਗੱਲਾਂ ਕਰਾਉਣ ਦੇ ਆ ਮੈਨੂੰ ਜੇ ਤੂੰ ਪੁਲਿਸ ਵਿੱਚ ਭਰਤੀ ਹੋਇਆ ਹੁੰਦਾ ਤੇ ਅੱਜ ਮੈਨੂੰ ਇਹ ਗੱਲਾਂ ਨਾ ਸੁਣਨੀਆਂ ਪੈਂਦੀਆਂ ਪੁਲਿਸ ਚ ਕੱਦ ਉੱਥੋਂ ਰਹਿ ਗਿਆ ਹੀਣਾ ਆ ਪੰਚਾਇਤ ਚ ਇਹਨੇ ਰਾਣੇ ਉੱਥੋਂ ਰਹਿ ਜਾਣਾ ਅੱਜ ਓ ਮੁੰਡਿਆ ਚੁੱਪ ਕਰਦੇ ਹੋ ਕਿ ਆਵਾਂ ਫਿਰ ਮੈਂ ਆਪਣੀ ਆਈ ਤੇ ਚੌਰੀ ਸਾਹਿਬ ਬੇਹੋਸ਼ ਹੋਣ ਲੱਗੇ
ਲਓ ਜੀ ਫੈਸਲਾ ਅੱਜ ਦਾ ਹੈ ਵੇ ਕਿ ਜਿਹੜਾ ਤੂੰ ਵੱਢਿਆ ਪਾਣੀ ਚੌਰੀ ਨੈਮੇ ਦਾ ਉਹਦੇ ਬਦਲੇ ਜਿੰਨੀ ਵੀ ਚੌਰੀ ਨੈਮੇ ਦੀ ਜ਼ਮੀਨ ਹੈ ਉਹ ਖਾਲਿਆਂ ਦੀ ਕਰਨੀ ਪਊਗੀ ਭਲ ਸਫਾਈ। ਇਹ ਹੋਈ ਨਾ ਗੱਲ। ਤੇ ਦੂਜੀ ਗੱਲ ਇਹ ਵੇ ਕਿ ਪਿੰਡ ਦਾ ਜਵਾਈ ਜਿਹੜਾ ਉਹ ਜਵਾਈ ਹੁੰਦਾ ਤੇ ਉਹਦੀ ਇੱਜ਼ਤ ਹਰ ਹਾਲ ਚ ਕਰਨੀ ਪਊਗੀ। ਹਾਂ ਰਾਣਾ ਸਾਹਿਬ ਕਹਿਣਾ ਪਏਗਾ ਬਿਲਕੁਲ। ਚੌਰੀ ਸਾਹਿਬ ਅਸੀਂ ਇਹਨਾਂ ਨੂੰ ਦੋ ਬੋਰੀਆਂ ਦਾਣੇ ਦੀਆਂ ਦੇ ਦਿਆਂਗੇ ਲੇਕਿਨ ਹੁਣ ਅਸੀਂ ਰਾਣਾ ਨੀ ਕਹਿਣਾ। ਲਓ ਜੀ ਹੋਣਾ ਇੱਥੇ ਹੁਣ ਕਤਲ ਹੀ ਜੇ ਮਾਂ ਤੁਹਾਨੂੰ ਦੱਸ ਛੱਡੇ ਆ ਇੱਥੇ ਕਤਲ ਹੋਣਾ ਹੀ ਹੋਣਾ ਜੇ ਪੁੱਤਰ ਰਾਣਾ ਤੈਨੂੰ ਕਹਿਣਾ ਹੀ ਪੈਣਾ। ਮੈਂ ਸਾਰੇ ਪਿੰਡ ਚ ਵੰਡੇ ਨੇ ਕਾਟ ਤੇ ਹਰ ਬੰਦੇ ਦੇ ਘਰ ਉਪੜੇ ਆ ਮੇਰਾ ਕਾਟ ਤੇ ਕਾਟ ਦੇ ਉੱਤੇ ਲਿਖਿਆ ਰਾਣਾ ਅਸ਼ਰਫ। ਇਸ ਵਾਸਤੇ ਜਿਹਨੇ ਰਾਣਾ ਅਸ਼ਰਫ ਨੀ ਨਾ ਕਹਿਣਾ ਮੇਰਾ ਉਹਦਾ ਮਰਨ ਜੂਣ ਖਤਮ ਜੇ। ਮੈਂ ਆਪਣੀ ਜ਼ਬਾਨ ਵਡਵਾ ਲਾਂਗਾ ਮੈਂ ਰਾਣਾ ਨਹੀਂ ਜੇ ਕਹਾਂਗਾ ਤਾਇਆ ਮੈਂ ਤੁਹਾਨੂੰ ਦੱਸ ਦਿਆਂ ਤੂੰ ਜ਼ਬਾਨ ਵਡਵਾਏਗਾ ਕਿਸੇ ਹੋਰ ਕੋਲੋਂ ਮੈਂ ਵੱਢਣੀ ਹੈ ਤੇਰੀਆਂ ਲੱਤਾਂ। ਨਿਮਤੁੱਲਾ ਮੈਨੂੰ ਭਾਵੇਂ ਖੜੱਪਾ ਸੱਪ ਲੜਾ ਦੇ ਹੁਣ ਇਹਨੂੰ ਰਾਣਾ ਨਹੀਂ ਕਹਿਣਾ। ਉਹ ਮੈਂ ਖੜੱਪਾ ਸੱਪ ਕਿਉਂ ਲੜਾਉਣਾ ਮੈਂ ਤੈਨੂੰ ਆਪ ਲੜਨਾ। ਆ ਜਿੰਨੀ ਦੇਰ ਤੱਕ ਤੁਹਾਨੂੰ ਰਾਣਾ ਨਹੀਂ ਕਹਿਣਾ ਮੈਂ ਤੁਹਾਡੀ ਜਾਨ ਨਹੀਂ ਛੱਡਣੀ। ਓਏ ਵੇਖਾ ਮੇਰੇ ਬੱਦੇ ਸਨ ਓਏ ਇਹਨੂੰ ਕਵੋ ਰਾਣਾ ਸਾਡੀ ਜਾਨ ਚੜਾ ਹੋਏ ਨਹੀਂ ਕਹਿਣਾ ਰਾਣਾ ਇਹਨੂੰ ਕੋ ਫੇਰ ਇੱਥੇ ਕਤਲ ਹੀ ਹੋਣਾ ਪੁੱਤਰ ਜਿੰਨੀ ਦੇਰ ਤੱਕ ਤੁਹਾਨੂੰ ਰਾਣਾ ਨਹੀਂ ਕਹਿਣਾ। ਔਰ ਆ ਕਹਿ ਕੇ ਜਾਨ ਛੜਾਓ ਅਸਾਂ ਜਾ ਕੇ ਡੰਗਰਾਂ ਨੂੰ ਪੁੱਠੇ ਪਾਣੇ ਨੇ। ਡੰਗਰ ਭੁੱਖੇ ਮਰਦੇ ਤੇ ਮਰ ਜਾਣ ਲੇਕਿਨ ਇੱਥੇ ਰਾਣਾ ਨਹੀਂ ਹੋਣਾ। ਚਲੋ ਅੱਬਾ ਜੀ ਛੱਡੋ ਨਹੀਂ ਕਹਿੰਦੇ ਰਾਣਾ ਤੇ ਗੱਲ ਵੱਧ ਗਈ ਆ। ਪੁੱਤਰ ਇਹਨਾਂ ਨੂੰ ਕਹਿਣਾ ਪੈਣਾ ਹੈ। ਤੁਸੀਂ ਕਹਿ ਲੈ ਕਿ ਰਾਣਾ ਮੈਨੂੰ ਤੁਹਾਡੇ ਤੇ ਯਕੀਨ ਆ। ਮੈਂ ਤੇ ਪੁੱਤਰ ਕਹਿੰਦੇ ਹੀ ਆ ਤੈਨੂੰ ਰਾਣਾ ਮੈਂ ਇਹਨਾਂ ਕੋਲੋਂ ਵੀ ਕੁਹਾ ਕੇ ਹੀ ਹਟਣਾ। ਅੱਬਾ ਜੀ ਜਿਵੇਂ ਉਹ ਸਟੈਂਡ ਲੈਂਦੇ ਨੇ ਮੈਨੂੰ ਲੱਗਦਾ ਮੇਰਾ ਰਾਣਾ ਨਹੀਂ ਬਣਦਾ। ਨਜ਼ਰ ਮੀਆਂ ਮੇਰੇ ਲਈ ਇੱਕ ਛੋਟੀ ਸੀ ਕਮਰਸ਼ੀਅਲ ਬ੍ਰੇਕ ਹਮਾਰੇ ਸਾਥ ਰਹੀਏਗਾ।